सिख धर्म की हर गतिविधि अते गुरबाणी वास्ते हुने सब्सक्राइब करो गुरबाणी अखंड बाणी अते नोटिफिकेशंस वास्ते बेल नूं रिंग करो। वाहेगुरु जी का खालसा वाहेगुरु जी की फतेह। गुरु प्यारियो, श्रोमणी अकाली दल बादल नूं एक वड्डी राहत मिल गई है। बीते दिनों तो जो बादल धिर आई जी कुंवर विजय प्रताप के पिछे पई हुई सी ਉਹ ਆਪਣੇ ਕਾਰਜ ਦੇ ਵਿੱਚ ਸਫਲ ਹੋ ਗਈ ਹੈ ਅਤੇ ਬੇਅਦਬੀ ਅਤੇ ਗੋਲੀਕਾਂਡ ਦੀ ਜਾਂਚ ਕਰ ਰਹੇ ਆਈ ਜੀ ਕੁੰਵਰ ਵਿਜੇ ਪ੍ਰਤਾਪ ਦਾ ਤਬਾਦਲਾ ਕਰ ਦਿੱਤਾ ਗਿਆ ਹੈ, ਉਹਨਾਂ ਨੂੰ ਹਟਾ ਦਿੱਤਾ ਗਿਆ ਹੈ। ਅਕਾਲੀ ਦਲ ਬਾਦਲ ਨੇ ਭਾਰਤੀ ਚੋਣ ਕਮਿਸ਼ਨ ਦੇ ਅੱਗੇ ਇਹ ਗੁਹਾਰ ਲਾਈ ਸੀ ਆਈ ਜੀ ਕੁੰਵਰ ਵਿਜੇ ਪ੍ਰਤਾਪ ਨੂੰ ਚੋਣਾਂ ਨਾਲ ਸੰਬੰਧਿਤ ਕੋਈ ਵੀ ਕਾਰਜ ਨਾ ਦਿੱਤਾ ਜਾਵੇ, ਜਿਸ ਦੇ ਚੱਲਦਿਆਂ ਚੋਣ ਕਮਿਸ਼ਨ ਨੇ ਇਹ ਫੈਸਲਾ ਲਿੱਤਾ ਅਤੇ ਆਈ ਜੀ ਕੁੰਵਰ ਵਿਜੇ ਪ੍ਰਤਾਪ ਨੂੰ ਇਸ ਕੜੀ ਦੇ ਵਿੱਚੋਂ ਹਟਾ ਦਿੱਤਾ। ਆਖਿਰ ਅਕਾਲੀ ਆਗੂ ਨੇ ਕੀ ਕਿਹਾ, ਪਹਿਲਾਂ ਉਹ ਸੁਣਦੇ ਹਾਂ, ਫਿਰ ਬਾਕੀ ਗੱਲਾਂ ਕਰਦੇ ਹਾਂ। मैं समझता कि जिस तरीके कमीशन ने इंजेक्टमेंट की है आई जी कुंवर विजय प्रताप की और उन्होंने जोड़े अहदे उत्ते तैनात से उतो इमीजिएटली हटाने के ऑर्डर किए और जी श्रोमणी अकाली दल की शिकायत थी कि पोलीटिकली मोटिवेटेड इंटरव्यू दी गई है, लीडर्स से कमेंट किए गए, सारिया गलों एलीगेशन कमीशन ने दुरुस्त पाया और फरदर जोड़े है ऑर्डर भी करते उन्होंने एक्शन लैन के ऑर्डर भी किए हैं फरदर और एस आई टी हदायत भी की है कि कोई भी गल जी है कोड ऑफ कंडक्ट के खत्म होने तक बाहर नहीं की जा सकती क्योंकि ये फ्री एंड फेयर इलेक्शन के उत्ते असर। आखिर कुंवर विजय प्रताप सिंह दे हुए इस तबादले दे उत्ते दरबारे खालसा दे प्रधान भाई हरजिंदर सिंह माझी ने की कहा, आओ मारते हैं एक नज़र। वाहिगुरु जी की फतेह। बादल क्या ने चीका मार मार के कुंवर विजय प्रताप सिंह नूं दा तबादला जिहड़ा एस आई टी दे विचों करवा दिता है। सो मैं कहना चाहुंदा कि सुखवीर ते इहदी जुंडली जिहड़ी है इह सौदा साध दे नक्शे कदमां ते चल रही है। जदों सन 2005 दे विच सौदा साध दे बलात्कार ते कतल केसां दी जांच CBI नूं दित्ती गई तां उस पखंडी ने भी अपने चहेतियां तों बड़ा विरोध कराया, रोस मुजहरे हुए। उन्हां रोसां दे विच जिहड़ा 21 सितंबर सन 2005 नूं संगरूर दे विच DC दफ्तर दे सामने रोस मुजहरा होया सी, उहदे विच जिहड़ा सुखबीर ने अज साडी सिख कौम दे सिर ते बिठाया होया गुरु गोबिंद सिंह लौंगोवाल, उह वी शामिल होया सीगा। मैं कहना इह चाहुंदा कि जिवें सौदा साध CBI जांच दी विरोधता कर रिहा सी पर CBI लगातार जांच करती रही जिस की बदौलत अज वह जेल दे विच है, उसे तर्ज के उत्ते सुखबीर SIT की लगातार विरोधता कर रहे हैं, खास तौर पर कुंवर विजय प्रताप सिंह की। और पहला इन्होंने दबके मारन की कोशिश की, दबके वाले लहजे नाल गल्लां कीतियां, उस तो बाद कुंवर विजय प्रताप सिंह जिहड़े सौदा साध तो सवाल जवाब करना चाहते सी ਉਹ ਇਹਨਾਂ ਨੇ BJP ਦੇ ਰਾਹੀਂ ਅੜਿੱਕੇ ਡਾਹੇ ਇਸ ਘਟਨਾਕ੍ਰਮ ਦੇ ਵਿੱਚ ਕਿ ਸਾਹਮਣੇ ਆ ਜੇ ਸੱਚਾਈ, ਤਾਂ ਹੁਣ ਇਹਨਾਂ ਨੇ ਚੋਣ ਕਮਿਸ਼ਨ ਦੇ ਰਾਹੀਂ ਇੱਕ ਇਮਾਨਦਾਰ ਪੁਲਿਸ ਆਫਿਸਰ ਦਾ ਤਬਾਦਲਾ ਕਰਾ ਕੇ ਇਹ ਸਾਬਤ ਕਰ ਦਿੱਤਾ ਕਿ ਦਾਲ ਦੇ ਵਿੱਚ ਕਾਲਾ ਚੋਰ ਦੀ ਦਾੜੀ ਵਿੱਚ ਤਿਣਕਾ। ਬੇਅਦਬੀ ਘਟਨਾਕ੍ਰਮ ਅਤੇ ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਜੇ ਇਹ ਇਮਾਨਦਾਰ ਨੇ ਤਾਂ ਇਹਨਾਂ ਨੂੰ ਇਸ ਜਾਂਚ ਦੇ ਵਿੱਚ ਆਪਣਾ ਸਹਿਯੋਗ ਦੇਣਾ ਚਾਹੀਦਾ ਸੀ, ਪਰ ਕਦੇ ਇਹ SIT ਦਾ ਬਾਈਕਾਟ ਕਰਦੇ ਨੇ, ਕਦੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਉੱਤੇ ਨਿਸ਼ਾਨੇ ਲਾਉਂਦੇ ਨੇ ਵਾਰ ਵਾਰ। ਇੱਥੋਂ ਇਹ ਸਾਬਤ ਹੁੰਦਾ ਕਿ ਲੋਕ ਦੋਸ਼ੀ ਨੇ ਔਰ ਸੌਦਾ ਸਾਧ ਦੇ ਨਾਲ ਇਹਨਾਂ ਦੀ ਇੰਨੀ ਗਹਿ ਗੱਡਵੀਂ ਜਾਰੀ ਹੈ ਕਿ ਪਿਛਲੇ ਦਿਨੀ ਜਿਹੜੀ ਬਠਿੰਡੇ ਦੇ ਵਿੱਚ ਮੀਟਿੰਗ ਹੋਈ ਹੈ ਉਹਦੇ ਵਿੱਚ ਵੀ ਸੌਦਾ ਸਾਧ ਦੇ ਚੇਲੇ ਜਿਹੜੇ ਕੁਛ ਗਿਣਤੀ ਦੇ ਹੁਣ ਭੰਗੀ ਦਾਸ ਰਹਿੰਦੇ ਨੇ ਉਹ ਵੀ ਜਿਹੜੇ ਸ਼ਾਮਿਲ ਹੋਏ ਨੇ। ਸੋ ਮੈਂ ਇਹ ਸਮਝਦਾ ਕਿ ਸੁਖਬੀਰ ਅਤੇ ਇਹਦੀ ਜੁੰਡਲੀ ਇਹ ਸੌਦਾ ਸਾਧ ਨੂੰ ਫੋਲੋ ਕਰਦੇ ਨੇ ਕਿਉਂਕਿ ਇਹਨਾਂ ਦਾ ਉਹ ਮੁਰਸ਼ਦ ਹੈ, ਇਹਨਾਂ ਦਾ ਉਹ ਪੈਗੰਬਰ ਹੈ, ਉਹਦੇ ਇਹ ਚਰਨੀ ਲੱਗੇ ਹੋਏ ਨੇ ਅਤੇ ਉਹਦੇ ਮੁਤਾਬਕ ਜ਼ਿੰਦਗੀ ਜਿਉਂਦੇ ਨੇ। ਜਿਵੇਂ ਉਹ CBI ਦੀ ਵਿਰੋਧਤਾ ਕਰ ਰਿਹਾ ਸੀ ਇਹ ਇਸੇ ਤਰ੍ਹਾਂ SIT ਦੀ ਵਿਰੋਧਤਾ ਕਰਦੇ ਨੇ, ਪਰ ਅੱਜ ਸਮੁੱਚੀ ਦੁਨੀਆ ਭਰ ਵਿੱਚ ਵੱਸਦੇ ਹੋਏ ਸਿੱਖਾਂ ਦੀਆਂ ਜਿਹੜੀਆਂ ਉਮੀਦਾਂ ਸੀ ਇੱਕ ਵਾਰੀ ਜ਼ਰੂਰ ਟੁੱਟੀਆਂ ਨੇ। ਮੈਂ ਕਹਿਣਾ ਚਾਹੁੰਦਾ ਇੱਥੋਂ ਦੇ ਸਿਸਟਮ ਨੂੰ ਕਿ ਇਸ ਫੈਸਲੇ ਦੇ ਉੱਤੇ ਮੁੜ ਵਿਚਾਰ ਕੀਤੀ ਜਾਵੇ, ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਵਾਪਸ SIT ਦੇ ਵਿੱਚ ਲਿਆ ਕੇ ਤਾਂ ਜੋ ਇਮਾਨਦਾਰੀ ਨਾਲ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਸਕੇ। ਅਤੇ ਸਾਡਾ ਇਹ ਬੜਾ ਸੰਵੇਦਨਸ਼ੀਲ ਮਸਲਾ ਹੈਗਾ, ਜੇ ਚੋਣ ਕਮਿਸ਼ਨ ਜਿਹੜੀ ਗੱਲ ਕਰ ਰਹੇ ਨੇ ਕਿ ਇਹਦੇ ਨਾਲ ਨੁਕਸਾਨ ਹੋਜੂਗਾ, ਇਹ ਨੁਕਸਾਨ ਜੇ ਜਾਂਚ ਇਮਾਨਦਾਰੀ ਨਾਲ ਹੁੰਦੀ ਹੈ ਤਾਂ ਸੁਖਬੀਰ ਅਤੇ ਉਹਦੀ ਜੁੰਡਲੀ ਐਂ ਕਿਉਂ ਸੋਚ ਰਹੀ ਹੈ ਕਿ ਨੁਕਸਾਨ ਸਾਡਾ ਹੋਊਗਾ। ਇਹਦਾ ਮਤਲਬ ਹੈ ਉਹ ਖੁਦ
अपने आप नूं मन रहे ने कि घटनाक्रम दे विच ओह दोषी ने। सो इहदी जिन्नी भी निखेधी की जाए इस तबादले की उन्नी घट है, तो समुची सिख कौम नूं बहुत सुहिरदता नाल इन्हां मसलियां दे उत्ते निजिठण की लोड़ है। सो इहदी असीं दरबारे खालसा वल्लों पुरजोर जिहड़ी है निंदा करदे हां। इह जिहड़ा तबादला होया और असीं सुखबीर नूं हूबहू सौदा साध दे नक्शे कदमां ਤੇ ਚੱਲਣ ਵਾਲਾ ਜਿਹੜਾ ਮਹਿਸੂਸ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੇ, ਉਰੇ ਕੁਝ ਸਵਾਲ ਜ਼ਹਿਨ ਦੇ ਵਿੱਚ ਜ਼ਰੂਰ ਆਉਂਦੇ ਨੇ। ਆਈਜੀ ਕੁਵਰ ਵਿਜੇ ਪ੍ਰਤਾਪ ਸਿੰਘ, ਉਹ ਨਾਮ ਜਿਸ ਨੂੰ ਭਰੋਸਾ ਕਿਹਾ ਜਾਂਦਾ ਹੈ, ਉਹ ਨਾਮ ਜਿਸ ਨੂੰ ਨਿਸ਼ਪਕਸ਼ ਜਾਂਚ ਦਾ ਅਧਿਕਾਰੀ ਕਿਹਾ ਜਾਂਦਾ ਹੈ, ਆਖਿਰ ਬਾਦਲ ਧਿਰ ਨੂੰ ਉਸ ਤੋਂ ਕਿਸ ਚੀਜ਼ ਦਾ ਡਰ ਸੀ? ਆਖਿਰ ਬਾਦਲ ਦਲ ਕਿਉਂ ਆਈਜੀ ਕੁਵਰ ਵਿਜੇ ਪ੍ਰਤਾਪ ਦੇ ਨਾਮ ਤੋਂ ਘਬਰਾ ਰਹੇ ਸਨ? ਤੇ ਜੇਕਰ ਇਲਜ਼ਾਮ ਉਹਨਾਂ ਉੱਤੇ ਲਗਾਏ ਜਾ ਰਹੇ ਨੇ ਕਿ ਕੈਪਟਨ ਸਰਕਾਰ ਦੇ ਹਿਸਾਬ ਦੇ ਨਾਲ ਆਈਜੀ ਕੁਵਰ ਵਿਜੇ ਪ੍ਰਤਾਪ ਕੰਮ ਕਰ ਰਹੇ ਸਨ, ਤਾਂ ਉਸ ਚੀਜ਼ ਦਾ ਕੀ ਸਬੂਤ ਹੈ? ਉਹਨਾਂ ਉੱਤੇ ਦਬਾਅ ਬਣਾਉਣ ਵਾਲਾ ਕੌਣ ਹੈ? ਉਹਨਾਂ ਦਾ ਤਬਾਦਲਾ ਕਰਵਾਉਣ ਵਾਲਾ ਕੌਣ ਹੈ? ਇੱਥੇ ਇੱਕੋ ਹੀ ਚੀਜ਼ ਸਾਹਮਣੇ ਆਉਂਦੀ ਹੈ, ਇੱਕੋ ਹੀ ਨਿਚੋੜ ਨਿਕਲਦਾ ਹੋਇਆ ਸਾਹਮਣੇ ਆਉਂਦਾ ਹੈ ਕਿ ਸੱਚਾਈ ਤੇ ਇਮਾਨਦਾਰੀ ਦੇ ਨਾਲ ਕਾਰਜ ਕਰ ਰਹੇ ਕੋਈ ਵੀ ਚੰਗੇ ਪੁਲਿਸ ਅਧਿਕਾਰੀ, ਚਾਹੇ ਜਿੰਨੇ ਮਰਜ਼ੀ ਵੱਡੇ ਅਹੁਦੇ ਤੇ ਹੋਣ, ਪਰ ਇਹ ਪੋਲੀਟੀਕਲ ਵਿਲ ਰੱਖਣ ਵਾਲੇ ਵੱਡੇ ਅਹੁਦੇਦਾਰ ਉਹਨਾਂ ਨੂੰ ਸੱਚਾਈ ਤੇ ਇਮਾਨਦਾਰੀ ਦੇ ਨਾਲ, ਨਿਸ਼ਪਕਸ਼ਤਾ ਦੇ ਨਾਲ ਕਦੇ ਵੀ ਕੋਈ ਜਾਂਚ ਪੂਰੀ ਨਹੀਂ ਕਰਨ ਦੇ ਸਕਦੇ। ਕੋਈ ਨਾ ਕੋਈ ਦਾਅ ਪੇਚ ਲਗਾ ਕੇ ਉਹਨਾਂ ਨੂੰ ਉਸ ਕਮਿਸ਼ਨ ਦੇ ਵਿੱਚੋਂ ਹਟਾ ਦਿੱਤਾ ਜਾਂਦਾ ਹੈ ਜਾਂ ਉਸ ਜਾਂਚ ਚੋਂ, ਉਸ SIT ਤੋਂ ਬਾਹਰ ਕੱਢ ਦਿੱਤਾ ਜਾਂਦਾ ਹੈ ਜਿਹੜੀ ਕਿਸੇ ਮੁਕਾਮ ਤੱਕ ਪੁੱਜਣ ਵਾਲੀ ਹੋਵੇ। ਹੁਣ ਬੇਅਦਬੀ ਅਤੇ ਗੋਲੀਕਾਂਡ ਦੀ ਜਾਂਚ ਕਰ ਰਹੀ ਸਿੱਟ ਕਿੰਨੀ ਕੁ ਨਿਸ਼ਪਕਸ਼ਤਾ ਦੇ ਨਾਲ ਅੱਗੇ ਜਾਂਚ ਕਰਦੀ ਹੈ, ਜਾਂ ਜੋ ਕਿਆਸ ਲਗਾਏ ਜਾ ਰਹੇ ਸੀ ਕਿ ਬਹੁਤ ਜਲਦ ਸੌਦਾ ਸਾਧ ਨੂੰ ਮਾਫ਼ ਕਰਨ ਵਾਲੇ ਦੋਸ਼ੀ ਵੀ ਸਾਹਮਣੇ ਹੋਣਗੇ, ਅਤੇ ਉਹ ਬਾਦਲ ਜਿਨ੍ਹਾਂ 'ਤੇ ਬੇਅਦਬੀ ਅਤੇ ਗੋਲੀਕਾਂਡ ਦੇ ਸਿੱਧੇ ਦੋਸ਼ ਲਗਾਏ ਜਾ ਰਹੇ ਨੇ ਉਹ ਵੀ ਬੇਨਕਾਬ ਹੋਣਗੇ? ਉਹ ਹੁੰਦੇ ਨੇ ਜਾਂ ਨਹੀਂ ਹੁੰਦੇ, ਇਹ ਤਾਂ ਹੁਣ ਆਉਣ ਵਾਲਾ ਵਕਤ ਹੀ ਤੈਅ ਕਰੇਗਾ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ, ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕੀ ਫਤਿਹ। ਬਾਦਲ ਕਿਆਂ ਨੇ ਚੀਕਾਂ ਮਾਰ ਮਾਰ ਕੇ ਕੁੰਵਰ ਵਿਜੈ ਪ੍ਰਤਾਪ ਸਿੰਘ ਨੂੰ ਦਾ ਤਬਾਦਲਾ ਜਿਹੜਾ SIT ਦੇ ਵਿੱਚੋਂ ਕਰਵਾ ਦਿੱਤਾ ਹੈ। ਸੋ ਮੈਂ ਕਹਿਣਾ ਚਾਹੁੰਦਾ ਕਿ ਸੁਖਵੀਰ ਅਤੇ ਇਹਦੀ ਜੁੰਡਲੀ ਜਿਹੜੀ ਹੈ ਇਹ ਸੌਦਾ ਸਾਧ ਦੇ ਨਕਸ਼ੇ ਕਦਮਾਂ 'ਤੇ ਚੱਲ ਰਹੀ ਹੈ। ਜਦੋਂ ਸੰਨ 2005 ਦੇ ਵਿੱਚ ਸੌਦਾ ਸਾਧ ਦੇ ਬਲਾਤਕਾਰ ਅਤੇ ਕਤਲ ਕੇਸਾਂ ਦੀ ਜਾਂਚ CBI ਨੂੰ ਦਿੱਤੀ ਗਈ ਤਾਂ ਉਸ ਪਖੰਡੀ ਨੇ ਵੀ ਆਪਣੇ ਚਹੇਤਿਆਂ ਤੋਂ ਬੜਾ ਵਿਰੋਧ ਕਰਾਇਆ, ਰੋਸ ਮੁਜ਼ਾਹਰੇ ਹੋਏ। ਉਹਨਾਂ ਰੋਸਾਂ ਦੇ ਵਿੱਚ ਜਿਹੜਾ 21 ਸਪਟੰਬਰ ਸੰਨ 2005 ਨੂੰ ਸੰਗਰੂਰ ਦੇ ਵਿੱਚ DC ਦਫ਼ਤਰ ਦੇ ਸਾਹਮਣੇ ਰੋਸ ਮੁਜ਼ਾਹਰਾ ਹੋਇਆ ਸੀ, ਉਹਦੇ ਵਿੱਚ ਜਿਹੜਾ ਸੁਖਬੀਰ ਨੇ ਅੱਜ ਸਾਡੀ ਸਿੱਖ ਕੌਮ ਦੇ ਸਿਰ 'ਤੇ ਬਿਠਾਇਆ ਹੋਇਆ ਗੁਰੂ ਗੋਬਿੰਦ ਸਿੰਘ ਲੌਂਗੋਵਾਲ, ਉਹ ਵੀ ਸ਼ਾਮਿਲ ਹੋਇਆ ਸੀਗਾ। ਮੈਂ ਕਹਿਣਾ ਇਹ ਚਾਹੁੰਦਾ ਕਿ ਜਿਵੇਂ ਸੌਦਾ ਸਾਧ CBI ਜਾਂਚ ਦੀ ਵਿਰੋਧਤਾ ਕਰ ਰਿਹਾ ਸੀ, ਪਰ CBI ਲਗਾਤਾਰ ਜਾਂਚ ਕਰਦੀ ਰਹੀ, ਜਿਸ ਦੀ ਬਦੌਲਤ ਅੱਜ ਉਹ ਜੇਲ੍ਹ ਦੇ ਵਿੱਚ ਹੈ। ਉਸੇ ਤਰਜ਼ ਦੇ ਉੱਤੇ ਸੁਖਬੀਰ SIT ਦੀ ਲਗਾਤਾਰ ਵਿਰੋਧਤਾ ਕਰ ਰਿਹਾ ਹੈ, ਖਾਸ ਤੌਰ 'ਤੇ ਕੁੰਵਰ ਵਿਜੈ ਪ੍ਰਤਾਪ ਸਿੰਘ ਦੀ। ਔਰ ਪਹਿਲਾਂ ਇਹਨਾਂ ਨੇ ਦਬਕੇ ਮਾਰਨ ਦੀ ਕੋਸ਼ਿਸ਼ ਕੀਤੀ, ਦਬਕੇ ਵਾਲੇ ਲਹਿਜੇ ਨਾਲ ਗੱਲਾਂ ਕੀਤੀਆਂ। ਉਸ ਤੋਂ ਬਾਅਦ ਕੁੰਵਰ ਵਿਜੈ ਪ੍ਰਤਾਪ ਸਿੰਘ ਜਿਹੜੇ ਸੌਦਾ ਸਾਧ ਤੋਂ ਸਵਾਲ ਜਵਾਬ ਕਰਨਾ ਚਾਹੁੰਦੇ ਸੀ, ਉਹ ਇਹਨਾਂ ਨੇ BJP ਦੇ ਰਾਹੀਂ ਅੜਿੱਕੇ ਡਾਹੇ ਇਸ ਘਟਨਾਕ੍ਰਮ ਦੇ ਵਿੱਚ ਕਿ ਸਾਹਮਣੇ ਨਾ ਆ ਜਾਏ ਸੱਚਾਈ। ਤਾਂ ਹੁਣ ਇਹਨਾਂ ਨੇ ਚੋਣ ਕਮਿਸ਼ਨ ਦੇ ਰਾਹੀਂ ਇੱਕ ਇਮਾਨਦਾਰ ਪੁਲਿਸ ਆਫਿਸਰ ਦਾ ਤਬਾਦਲਾ ਕਰਾ ਕੇ ਇਹ ਸਾਬਤ ਕਰ ਦਿੱਤਾ ਕਿ ਦਾਲ ਦੇ ਵਿੱਚ ਕਾਲਾ, ਚੋਰ ਦੀ ਦਾੜੀ ਵਿੱਚ ਤਿਣਕਾ। ਬੇਅਦਬੀ ਘਟਨਾਕ੍ਰਮ ਅਤੇ ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਜੇ ਇਮਾਨਦਾਰ ਨੇ ਤਾਂ ਇਹਨਾਂ ਨੂੰ ਇਸ ਜਾਂਚ ਦੇ ਵਿੱਚ ਆਪਣਾ ਸਹਿਯੋਗ ਦੇਣਾ ਚਾਹੀਦਾ ਸੀ, ਪਰ ਕਦੇ ਇਹ SIT ਦਾ ਬਾਈਕਾਟ ਕਰਦੇ ਨੇ, ਕਦੇ ਕੁੰਵਰ ਵਿਜੈ ਪ੍ਰਤਾਪ ਸਿੰਘ ਦੇ ਉੱਤੇ ਨਿਸ਼ਾਨੇ ਲਾਉਂਦੇ ਨੇ ਵਾਰ ਵਾਰ। ਇੱਥੋਂ ਇਹ ਸਾਬਤ ਹੁੰਦਾ ਕਿ ਲੋਕ ਦੋਸ਼ੀ ਨੇ ਔਰ ਸੌਦਾ ਸਾਧ ਦੇ ਨਾਲ ਇਹਨਾਂ ਦੀ ਇੰਨੀ ਗਹਿ ਗੱਡਵੀਂ ਜਾਰੀ ਹੈ ਕਿ ਪਿਛਲੇ ਦਿਨੀਂ ਜਿਹੜੀ ਬਠਿੰਡੇ ਦੇ ਵਿੱਚ ਮੀਟਿੰਗ ਹੋਈ ਹੈ ਉਹਦੇ ਵਿੱਚ ਵੀ ਸੌਦਾ ਸਾਧ ਦੇ ਚੇਲੇ ਜਿਹੜੇ ਕੁਛ ਗਿਣਤੀ ਦੇ ਹੁਣ ਭੰਗੀ ਦਾਸ ਰਹਿੰਦੇ ਨੇ ਉਹ ਵੀ ਜਿਹੜੇ ਸ਼ਾਮਿਲ ਹੋਏ ਨੇ। ਸੋ ਮੈਂ ਇਹ ਸਮਝਦਾ ਕਿ ਸੁਖਬੀਰ ਅਤੇ ਇਹਦੀ ਜੁੰਡਲੀ ਇਹ ਸੌਦਾ ਸਾਧ ਨੂੰ ਫੋਲੋ ਕਰਦੇ ਨੇ, ਕਿਉਂਕਿ ਇਹਨਾਂ ਦਾ ਉਹ ਮੁਰਸ਼ਦ ਹੈ, ਇਹਨਾਂ ਦਾ ਉਹ ਪੈਗੰਬਰ ਹੈ, ਉਹਦੇ ਇਹ ਚਰਨੀ ਲੱਗੇ ਹੋਏ ਨੇ ਅਤੇ ਉਹਦੇ ਮੁਤਾਬਕ ਜ਼ਿੰਦਗੀ ਜਿਉਂਦੇ ਨੇ। ਜਿਵੇਂ ਉਹ CBI ਦੀ ਵਿਰੋਧਤਾ ਕਰ ਰਿਹਾ ਸੀ, ਇਹ ਇਸੇ ਤਰ੍ਹਾਂ SIT ਦੀ ਵਿਰੋਧਤਾ ਕਰਦੇ ਨੇ। ਪਰ ਅੱਜ ਸਮੁੱਚੀ ਦੁਨੀਆ ਭਰ ਵਿੱਚ ਵੱਸਦੇ ਹੋਏ ਸਿੱਖਾਂ ਦੀਆਂ ਜਿਹੜੀਆਂ ਉਮੀਦਾਂ ਸੀ ਇੱਕ ਵਾਰੀ ਜ਼ਰੂਰ ਟੁੱਟੀਆਂ ਨੇ,
मैं कहना चाहना इतों के सिस्टम नूं कि इस फैसले के उत्ते मुड़ विचार की जाए, कुंवर विजय प्रताप सिंह नूं वापस एस आई टी दे विच लिया के तां जो ईमानदारी नाल दुध दा दुध ते पानी दा पानी हो सके। ते साडा इह बड़ा संवेदनशील मसला हैगा, जे चोण कमिशन जिहड़ी गल कर रहे ने कि इहदे नाल नुकसान हो जूगा, यह नुकसान जे जांच ईमानदारी नाल हुंदी है तो सुखबीर ते उहदी जुंडली ऐ क्यों सोच रही है कि नुकसान साडा होगा। इहदा मतलब है वह खुद अपने आप नूं मन रहे ने कि घटनाक्रम दे विच वह दोषी ने। सो इहदी जिन्नी भी निखेधी की जाए इस तबादले की उन्नी घट है, तो समुची सिख कौम नूं बहुत सुहिरदता नाल इन्हां मसलों के उत्ते नजिठण की लोड़ है। सो ये असी दरबारे खालसा वालों प्रजोर जिहड़ी है निंदा करते हैं, ये जिहड़ा तबादला होया और असी सुखबीर नूं हूबहू सौदा साध के नक्शे कदमा ते चलण वाला जिहड़ा महसूस करते हैं जी। वाहिगुरू जी का खालसा, वाहिगुरू जी की फतेह।